सतगुरु नानक प्रगटिया मिट्टी धुंद जग चानण होआ। वाहिगुरू जी का खालसा वाहिगुरू जी की फतेह। विजन 1469 विच तुहाडा स्वागत है। जगत गुरु बाबा नानक साहब जी का 554वां प्रकाश दिहाड़ा कल आ रहा है। सो अज उस संबंध विच भी असीं गल करांगे 25 तरीक नूं जो SGPC की कल मीटिंग हुई है उहदे बारे भी गल करांगे। निहंग सिंघां दा जिहड़ा मसला चल रहा है उहदे बारे गल करांगे, किवें उत्थे जिहड़ा सुल्तानपुर लोधी जिथे जिहड़ी कि बाबा गुरु नानक दे चरण छोह प्राप्त सरजमी है उहदे ते जिहड़ा है चल रहा है उहदे बारे गल करांगे, जिहड़ा विवाद उत्थे खड़ा होया है। सो होर मुद्दे भी जिहड़े है जिवें भाई जगतार सिंह हवारा एक केस विच बरी हो रहे हैं उन्होंने उहदे बारे भी गल करांगे। सो बंदी सिंघां दे संबंध विच अज गल होएगी। सो आओ इन्हां विषयां ते गल करन लई साडे नाल बहुत ही सत्कारयोग भाई हरसिमरत सिंह जी जिहड़े कि डायरैक्टर ने सेंटर फॉर पंथक क्रिएटिविटी श्री आनंदपुर साहब दे, अज असीं उन्हां दे ग्रह विखे आए हुए हैं। सो आओ उन्हां दा वेलकम करदे हाँ, फिर असीं इन्हां विषयां ते गल करदे हाँ। हाँ जी सर, वाहिगुरू जी का खालसा वाहिगुरू जी की फतिह। वाहिगुरू जी का खालसा वाहिगुरू जी की फतिह। बहुत बहुत धन्यवाद तुहाडा भाई साहब जी। सर, श्री गुरु नानक देव जी का कल 554वां प्रकाश दिहाड़ा है जी। गुरु नानक पातशाह ने जिथे धर्म की दुनिया के इनकलाब लिया, दुनिया नू दस्या किवें जिहड़ा है धर्म नू धर्म ते चलना चाहिए, तो उन्होंने हज़ारां मीलों की जिहड़ी हैगी है यात्रा करके घर घर जाके जिदा उन्होंने जाके समझाया लोगों नू, अलख जगाया उन्होंने नाम का, उत्थे उन्होंने समाज के किवें विचरना है, आर्थिक पक्षों आपां जिदा ना अज एक बिजनेस किवें करना है, वो जिदा 13-13 का उन्होंने संकल्प दिता, फिर उन्होंने किरत करनी जिहड़ी हैगी उह सिखाई, किन्ना यूनीक उन्होंने फलसफा दिता। ऐसे गुरु नानक पातशाह का कल जिहड़ा हैगा प्रकाश दिहाड़ा है। सो उहदे संबंध च असीं अज दी गल जिहड़ी गल शुरू करांगे। तुसीं किवें देखदे हो, किवें गुरु नानक पातशाह दी जिहड़ियां सिख्यावां जिहड़ियां हैगियां उहदे बारे तो कुछ दो शब्द जी। देखो भाई साहब, जिहड़ा गुरु नानक साहब का जीवन है वह भाई रायपुर जलमंडी तो लैके जी बचपन तो लैके अखीर तक बहुत ही एक तरह का जिज्ञासुआ को जाना, घर घर जाके सच का सुनेहा देना और एक धर्म की बुनियाद रखी। जो अपने अखीरली उम्र के सुल्तानपुर लोधी तो शुरू होकर जो उन्हों का जीवन जी यात्रावान वो चार उदासियां की अखीरला समा जो बल्कि इतिहास आता कि चौथी उदासी ने करतारपुर साहब तो की 18 साल उत्थे रहे। मैं इस तरह लैंना कि यह जो करतारपुर साहब जाके उन्होंने जो जीवन मॉडल दिता, जीवन जुगत जो नाम जपो किरत करो वंड छको का सिद्धांत प्रैक्टिकल दिता, फिर किरत किवें कर सुकिरत किरत है सुकिरत किरत सभ्याचार नवा सिरजिया, फिर सांझी खेती का किया जी, सांझे व्यापार का किया, मिलजुल के किवें तुसीं बड़े प्यार नाल कि सारी कह मतलब कह सकते कि करतारपुर साहब है वो साढ़े सिख पंथ का वो पहला नगर है जिथे विसा के उन्होंने करतारपुरी मॉडल नूं असीं कह सकते हैं कि उन्होंने दिता, तो उस मुताबक सारा जीवन जीवे इत्थे एक चंगा जीवन समाधि जीवन आनंदित जो मूल भावना होंगी कि असीं जो रल मिल के काम करते हैं जो उस में खेती का हुंदा सीगा, तो उस दे नाल जो उन्होंने व्यापार किरत सांझी खेती नाम जपण की किरत करना वंड छकना इस सारे जो सिद्धांत ने ना जी एक चंगा मनुख चंगी लीडरशिप पैदा करनी उहदा सारा बीज रूप जो साडा सिख पंथ का जो सारी दुनिया लई इसलिए चानण मुनारा करतारपुर साहब बन सकता है जिन्होंने मैं करतारपुरी मॉडल कहना जी। सो इस वास्ते असीं काफ़ी वर्कआउट किया क्योंकि जो गुरु नानक की विचारधारा तो देखो उस तो बाद नगर विषय जी खडूर साहब है, गोइंदवाल साहब है, तरन तारण है, अमृतसर साहब है, इस तरह बाद आनंदपुर साहब है, ये नगर गुरु साहब ने वसाए रहे और इतने कह सकते अज की भाषा सिटी स्टेट कह सकते छोटे छोटे राज विद इन दैट इंडियन मुगल गवर्नमेंट के। सो मैं सोचा कि असल अगर असं उस तो प्रेरणा लीए तो असं बहुत वही एक दुनिया को देन दे सकते आप खुद जरा पंजाब साड़ी धरती है गर्म भूमि है। सो इस सारे समझते हुए मैं पिछली समझ जो किताबा लिखिया ने या जो रचनावां इस रच के कंपास की झोली पाई ने वो दिशा देंदिया ने, तो असं जल्द ही इस वास्ते सीधे तौर पर जो मेरी सारिया रचनावान की एक कह सकते एक कंपेंडियम फॉर्म के पंजाब की समाधी लीहां तो करतारपुरी मॉडल लीहां तो किवें नवसार की जा सकती है इस वास्ते असं एक डॉक्यूमेंट लिया रहे हैं
ਸਾਡੀ ਹਿਸਟਰੀ ਜੁੜੀ ਰਹੀ ਹੈ, ਤਾਂ ਕਿ ਅਸੀਂ ਅੱਜ ਦੇ ਸਮੇਂ 'ਚ ਇੱਕ ਤਰ੍ਹਾਂ ਦਾ ਪੰਜਾਬ ਨੂੰ ਉਸ ਮਾਡਲ ਬਣਾ ਕੇ ਕਰਤਾਰਪੁਰ ਦੇ ਮਾਡਲ ਅਨੁਸਾਰ ਸਿਰ ਸਕੀਏ, ਅਤੇ ਜਿਸ ਦੇ ਨਾਲ ਕਿ ਇੱਕ ਨਮੂਨੇ ਦਾ ਸਟੇਟ ਬਣ ਜਾਏ ਅਤੇ ਦੁਨੀਆਂ ਨੂੰ ਦਿਸ਼ਾ ਦੇ ਸਕੀਏ। ਬਿਲਕੁਲ ਜੀ। ਤਾਂ ਜਦ ਤੱਕ ਸਾਡੇ ਕੋਲ ਕੋਈ ਧਰਤੀ ਨਹੀਂ ਹੁੰਦੀ, ਭੂਮੀ ਨਹੀਂ ਹੁੰਦੀ, ਉਸ ਵਾਸਤੇ ਮੈਂ ਸਮਝਿਆ ਕਿਤਾਬੀ ਗੱਲਾਂ ਠੀਕ ਨੇ, ਸਿਧਾਂਤਕ ਗੱਲਾਂ ਆਪਣੇ ਥਾਂ ਮਹੱਤਵਪੂਰਨ ਨੇ। ਸੋ ਮੈਂ ਸਮਝਦਾ ਕਿ ਇਸ ਵੇਲੇ ਜਿਹੜੀ ਸਾਡੇ ਇਸ ਵੇਲੇ ਜਿਹੜੇ ਸਾਡੇ ਸੰਸਥਾਵਾਂ ਨੇ, ਸਾਡੇ ਆਗੂ ਨੇ, ਅਕਾਲ ਤਖਤ ਸਾਹਿਬ ਨੇ, ਸਾਡੇ ਜਿਹੜੀ ਹੋਰ ਜਥੇਬੰਦੀਆਂ ਨੇ, ਧਰਮ ਪ੍ਰਚਾਰਕ ਨੇ, ਉਹ ਉਸ ਨੂੰ ਫੁਰਨਣ ਵੀ ਕਰਤਾਰਪੁਰ ਸਾਹਿਬ ਸਾਨੂੰ ਕੀ ਮੈਸੇਜ ਦਿੰਦਾ, ਠੀਕ ਹੈ। ਸੋ ਜਦੋਂ ਲਾਂਘਾ ਵੀ ਬਣਿਆ, ਉਸ ਤੋਂ ਬਾਅਦ ਸਭ ਕਰਤਾਰਪੁਰ ਦੀ ਮਹੱਤਤਾ ਜ਼ਿਆਦਾ ਵੱਧ ਗਈ ਹੈ। ਸੋ ਇੱਥੋਂ ਮੈਂ ਸਮਝਦਾ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਬਿਲਕੁਲ ਬਿਲਕੁਲ। ਜੋ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਉਹ ਮਾਡਲ ਦਿੱਤਾ, ਜਿੱਥੇ ਇੱਕ ਸੁਚੱਜਾ ਸਿੱਖ, ਇੱਕ ਮਨੁੱਖ ਜਿਹੜਾ ਉੱਥੇ ਬਣ ਸਕਦਾ, ਇੱਕ ਜਿਵੇਂ ਤੁਸੀਂ ਕਹਿੰਦੇ ਵੀ ਆਪਣੀ ਆਪਣੀ ਜਗ੍ਹਾ ਹੋਣੀ ਚਾਹੀਦੀ ਹੈ ਆਪਣੇ, ਹੈ ਨਾ, ਉਹ ਜੋਗ੍ਰਾਫਿਕਲ ਹੋਣੀ ਚਾਹੀਦੀ ਹੈ। ਉੱਥੇ ਫਿਰ ਉਹ ਚੰਗਾ ਜਿਹੜਾ ਮਿਸਟਰ ਲੈ ਸਕਦੇ ਨਹੀਂ, ਜਿਵੇਂ ਦਰਖਤ ਹੈ ਜੀ, ਜੀ ਦਰਖਤ ਵਿੱਚ ਚਾਹੇ ਜੰਮ ਬਣੇ ਅੰਬ, ਵੱਡੇ ਵੱਡੇ ਦਰਖਤ ਹੋਰ ਛੋਟੇ ਛੋਟੇ ਵੀ, ਉਹਨਾਂ ਨੂੰ ਜਗ੍ਹਾ ਜ਼ਰੂਰ ਚਾਹੀਦੀ ਹੈ ਜੀ। ਜੀ ਕੁਦਰਤ ਨਹੀਂ ਜਮਾ, ਉਹ ਜਗ੍ਹਾ ਦੇ ਵਿੱਚ ਦੇਖੋ ਦਰਖਤ ਥੱਲੇ ਡੁੱਬ ਜਾਂਦਾ, ਡੂੰਘੀਆਂ ਜੜ੍ਹਾਂ ਹੁੰਦੀਆਂ ਨੇ, ਉੱਥੋਂ ਫਿਰ ਆ ਕੇ ਸਾਰੀ ਛਾਂ ਵੀ ਦਿੰਦਾ, ਫਲ ਵੀ ਦਿੰਦਾ, ਅਤੇ ਸਾਰਾ ਹੋਰ ਸਾਰੀ ਖਿਆਲ ਰੱਖਦਾ। ਦਰਖਤ ਹੈ ਨਾ, ਇਸ ਤਰ੍ਹਾਂ ਸਿੱਖੀ ਦਰਖਤ ਹੈ, ਇਹ ਬੂਟਾ ਹੈ, ਇਸ ਨੇ ਉਹ ਪੰਜਾਬ ਦੀ ਧਰਤੀ 'ਤੇ ਆਪਣੀ ਜੜ੍ਹਾਂ ਫਸਾ ਕੇ ਦੁਨੀਆਂ 'ਚ ਫੈਲਦਾ। ਬਿਲਕੁਲ ਜੀ। ਹੁਣ ਫੈਲਿਆ ਵੀ ਹੈ ਸਿੱਖ ਸਾਰੀ ਦੁਨੀਆਂ ਦੇ ਵਿੱਚ, ਅਤੇ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਦੇ ਜਦੋਂ ਅਸੀਂ ਦੇਖਦੇ ਹਾਂ ਵਟਸਐਪ 'ਤੇ, ਦੁਨੀਆਂ ਭਰ ਤੋਂ ਮੈਸੇਜ ਦੇਖਦੇ ਹਾਂ ਵੀ ਆਪਣੇ ਆਪਣੇ ਤਰੀਕੇ ਨਾਲ ਸਿੱਖ ਮਨਾ ਰਹੇ ਨੇ। ਸਰ ਜਿਹੜੇ ਕੱਲ੍ਹ ਮੀਟਿੰਗ ਹੋਈ ਆ, ਅਸੀਂ ਇਹਦੇ ਪਹਿਲਾਂ ਉਹਦੀ ਇੱਕ ਇੰਟਰਵਿਊ ਵੀ ਕਰੀ ਸੀ ਵੀ ਉਹਦੇ ਜਿਹੜੀ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਉਹਨਾਂ ਨੂੰ ਵਿਚਾਰ ਉੱਥੇ ਹੋਣੇ ਆ, ਜਾਂ ਸਾਡਾ ਸੀ ਵੀ ਇਹੋ ਜਿਹੇ ਹੋਣੇ ਚਾਹੀਦੇ ਇਹਨਾਂ 'ਚ ਕਿਵੇਂ ਆ। ਕੱਲ੍ਹ ਦੀ ਮੀਟਿੰਗ ਤੁਸੀਂ ਜਿਹੜੀ ਹੈ IGPC ਨਾਲ ਜਿਹੜੀ ਕੀਤੀ ਆ, ਉੱਥੇ ਬੁੱਧੀਜੀਵੀ ਆਏ ਨੇ ਅਤੇ ਕਾਨੂੰਨੀ ਮਾਹਰ ਜਿਹੜੇ ਉੱਥੇ ਆਏ ਨੇ, ਉਹ ਸਾਰਾ ਤੁਸੀਂ ਦੇਖਿਆ ਵੀ ਉੱਥੇ ਦੇ ਉਹਨਾਂ ਨੇ ਜਿਹੜੀਆਂ ਜਿਵੇਂ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਨੇ ਕੀਤੀ ਹੈ, ਉਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਸਾਨੂੰ ਇਹ ਬਹੁਤ ਮਹੱਤਵਪੂਰਨ ਸਾਨੂੰ ਉਹਨਾਂ ਨੇ ਸੁਝਾਅ ਦਿੱਤੇ ਨੇ, ਅਸੀਂ ਇੱਕ ਵੱਡਾ ਗਾਹਾਂ ਇੱਕ ਉਹ ਲਿਖਾਂਗੇ, ਪ੍ਰੋਗਰਾਮ ਲਿਖਾਂਗੇ ਜਿਹਦੇ ਵਿੱਚ ਅਸੀਂ ਮਨੁੱਖੀ ਅਧਿਕਾਰਾਂ ਦਾ ਜਿਹੜੇ ਰੱਖਿਆ ਕਰਨ ਵਾਲੇ ਆ ਉਹਨਾਂ ਨੂੰ ਵਿੱਚ ਲਿਆਵਾਂਗੇ, ਹੋਰ ਜਿਹੜੇ ਵੱਖ ਵੱਖ ਧਰਮਾਂ ਤੋਂ ਲੋਕਾਂ ਨੂੰ ਬੁਲਾਵਾਂਗੇ, ਅਤੇ ਅਸੀਂ ਵੱਡੇ ਪੱਧਰ 'ਤੇ ਕੰਮ ਕਰਾਂਗੇ। ਅਤੇ ਬੰਦੀ ਸਿੰਘਾਂ ਦੀ ਗੱਲ ਹੋਈ ਹੈ, ਬੰਦੀ ਸਿੰਘਾਂ ਨੂੰ ਆਪਣੇ ਰਾਜੂਆਣਾ ਸਾਹਿਬ ਨੂੰ ਮਿਲਣ ਦੀ ਗੱਲ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਮੀਟਿੰਗ ਨੂੰ ਤੁਸੀਂ ਜੀ? ਦੇਖੋ ਇਸ ਤਰ੍ਹਾਂ ਗੁਰਦੇਵ ਸਿੰਘ ਜੀ, ਕਿ ਜਿਹੜਾ ਇਹ ਬੰਦੀ ਸਿੰਘਾਂ ਦਾ ਮੁੱਦਾ, ਜਿਸ ਤੋਂ ਬਾਅਦ ਜਦੋਂ ਸੰਘਰਸ਼ ਲੜਿਆ ਗਿਆ, ਸਾਡੀ ਕੁਰਬਾਨੀਆਂ ਹੋਈਆਂ, ਧਰਮਯੁੱਧ ਮੋਰਚਾ ਵੀ ਈਵਨ 78 ਤੋਂ ਲੈ ਲਏ ਇਸ ਨੂੰ ਪਿੱਛੇ ਨਾ ਜਾਓ, ਸ਼ਹੀਦੀਆਂ ਹੋਈਆਂ, ਕੌਮ 'ਚ ਬੜਾ ਉਭਾਰ ਆਇਆ, ਬੜਾ ਕੁਛ ਹੋਇਆ, ਦੁਖਾਂਤਕ ਸਾਰਾ ਕੁਛ, ਹੈ ਨਾ। ਸਰਕਾਰ ਨੇ ਸਾਡੀਆਂ ਜਿਹੜੀ ਮੰਗਾਂ ਪੂਰੀਆਂ ਨਹੀਂ ਕੀਤੀਆਂ, ਸਗੋਂ ਹੋਰ ਜ਼ਖਮ ਮਿਲ ਗਏ ਨੇ। ਉਹਨਾਂ ਜ਼ਖਮਾਂ ਦੇ ਵਿੱਚ ਇਹ ਜ਼ਖਮ ਇਹ ਵੀ ਹੈ ਕਿ ਸਾਡੇ ਜਿਹੜੇ ਜਿਨ੍ਹਾਂ ਨੇ ਉਸ ਪੋਲੀਟੀਕਲ ਲੜਾਈ ਦੇ ਵਿੱਚ ਜੋ ਕੁਰਬਾਨੀਆਂ ਕੀਤੀਆਂ, ਇਹ ਸਭ ਉਸ ਦਾ ਇੱਕ ਪਾਰਟ ਹੈ ਜੀ। ਤੁਸੀਂ ਮੈਨੂੰ ਇਸ ਤਰ੍ਹਾਂ ਵੀ ਲੈਣਾ ਕਿ ਜੋ ਇਹ ਸਾਰਾ ਕੁਛ ਹੋਇਆ, ਚਾਹੇ ਤੁਸੀਂ ਜੋ ਮਰਜ਼ੀ ਨਾਂ ਲੈ ਲਓ, ਅਨੰਦਪੁਰ ਦਾ ਮਤਾ ਕਹਿ ਲਓ, ਅਨੰਦਪੁਰ ਐਲਾਨਨਾਮਾ ਲੈ ਲਓ, ਖਾਲਿਸਤਾਨ ਕਹਿ ਲਓ, ਨੇਮ ਐਨੀਥਿੰਗ, ਉਹ ਆਪਣਾ ਮੁੱਦਾ ਹੈ, ਪੋਲੀਟੀਕਲ ਹੈ, ਲੜਾਈ ਪੋਲੀਟੀਕਲ ਹੈ। ਪਰ ਇਹ ਜਿਹੜੀ ਸਾਰੇ ਯਤਨ ਹੈ ਨਾ ਭਾਈ ਗੁਰਦੇਵ ਸਿੰਘ ਜੀ, ਇਹ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਪੰਜਾਬ ਦੇ ਵਿੱਚ ਲਾਗੂ ਕਰਨ ਦੇ ਨੇ ਜੀ, ਜੀ ਠੀਕ ਹੈ ਨਾ। ਜਦੋਂ ਕਦੇ ਸਫਲ ਹੋਏਗਾ ਤਾਂ ਜੋ ਕਰਤਾਰਪੁਰੀ ਮਾਡਲ ਉਹ ਲਾਗੂ ਹੋਏਗਾ ਜੀ। ਸੋ ਸ਼ਹੀਦੀਆਂ ਇਸ ਪੱਖੋਂ ਜਾਂ ਜੇ ਕੁਰਬਾਨੀ ਇਸ ਪੱਖੋਂ ਸੰਘਰਸ਼ ਜਿਹੜਾ ਲੜਿਆ ਜਾ ਰਿਹਾ ਜੀ। ਹੁਣ ਜੇ ਤੁਸੀਂ ਗੱਲ ਕੀਤੀ ਕਰਦੇ ਬੰਦੀ ਸਿੰਘਾਂ ਦੀ ਕੱਚ IGPC ਦੀ ਮੀਟਿੰਗ ਦੀ, ਜੋ ਸਾਰਾ ਸਿਨੇਰੀਓ ਬਣ ਰਿਹਾ ਹੈ, ਇਹ ਖਾਸ ਤੌਰ 'ਤੇ ਰਾਜਵਾਣਾ ਦੀ ਜਿਹੜੀ ਚਿੱਠੀ ਤੋਂ ਸ਼ੁਰੂ ਹੋਈ ਨੇ ਜੀ, ਉੱਥੋਂ ਲੱਗਦਾ ਹੈ। ਹਾਲਾਂਕਿ ਪਹਿਲਾਂ ਵੀ ਇਹਨਾਂ ਨੇ ਅਡੋਪਟ ਕੀਤਾ ਔਰ ਕਈ ਲੱਖ ਦਸਤਖਤ ਦਿੱਤੇ, ਉਹ ਰਾਜ ਪਾਲ ਤੱਕ ਗਏ ਔਰ ਉਸ ਤੋਂ ਬਾਅਦ ਫਿਰ ਸੰਘਰਸ਼ ਲੜ ਰਹੇ ਨੇ। ਮੈਂ ਸਮਝਦਾ ਕਿ ਇਹ ਜਿਹੜਾ ਜਿਹੜੇ ਹੁੰਦੇ ਨੇ ਨਾ ਭਾਈ ਸਾਹਿਬ ਸੰਘਰਸ਼, ਉਹ ਅੰਦਰੋਂ ਚਾਅ 'ਚ, ਕਮਿਟਮੈਂਟ ਦੇ ਵਿੱਚ, ਪ੍ਰਤੀਬੱਧਤਾ 'ਚ ਨਿਕਲਦੇ ਨੇ। ਇਹ ਸਾਰੇ ਸਿਚੁਏਸ਼ਨ ਮੈਂ ਦੇਖਦਾ ਕਿ ਜਿਹੜਾ IGPC ਜਾਂ ਅਕਾਲ ਤਖਤ ਜਾਂ ਅਕਾਲੀ ਦਲ ਹੈ, ਇਹ ਬੜੀ ਜਿਵੇਂ ਮਜਬੂਰੀ 'ਚ ਲੜ ਰਹੇ ਨੇ, ਮਜਬੂਰੀ 'ਚ ਕਰ ਰਹੇ ਨੇ, ਮਜਬੂਰੀ ਨਾਲ ਪਿੱਛੇ ਤੱਕ ਰਾਜਵਾਲ ਸਾਹਿਬ ਦੀ ਕੁਰਬਾਨੀ। ਲੇਕਿਨ ਸਵਾਲ ਇਹ ਹੈ ਵੀ ਜਦੋਂ ਰਾਜਵਾਲ ਪੂਰਾ ਗਰੁੱਪ ਹੈ ਇਹਨਾਂ ਦਾ ਜੀ, ਜਿਹਨਾਂ ਨੇ ਸਾਰੇ ਐਕਸ਼ਨ ਕੀਤੇ, ਪੋਲੀਟੀਕਲ ਲੜਾਈ ਹੈ ਉਹ ਜੀ, ਉਹ ਫਿਰ ਇਹ ਇਹਨਾਂ ਨੂੰ ਉਹ ਅੱਤਵਾਦੀ ਅਤੇ ਹੋਰ ਬੜਾ ਕੁਛ ਕਹਿੰਦੇ ਰਹੇ ਨੇ, ਜਾਂ ਮਤਲਬ ਇਹਨਾਂ ਤੋਂ ਪੱਲਾ ਛਡਾਉਂਦੇ ਰਹੇ ਨੇ। ਪਰ ਮੈਂ ਸਮਝਦਾ ਕਿ ਜਦੋਂ ਇੱਕ ਪੂਰਾ ਸੰਘਰਸ਼ ਲੜਿਆ ਜਾਂਦਾ ਨਾ ਜੀ, ਕੋਈ ਵੀ ਸੰਘਰਸ਼ ਲੜਿਆ ਜਾਂਦਾ, ਕੋਈ ਵੀ ਜਿਹੜਾ ਨਾਇਕ ਬਣਦੇ ਨੇ, ਉਹ ਮਹਿਜ਼ ਉਸ ਐਕਸ਼ਨ ਦੇ ਜਾਂ ਉਹਨਾਂ ਲੋਕਾਂ ਦੇ ਨਾਇਕ ਨਹੀਂ ਰਹਿ ਜਾਂਦੇ, ਉਹ ਕੌਮ ਦੇ ਨਾਇਕ ਬਣ ਜਾਂਦੇ। ਅਤੇ ਚੂੰਕਿ ਅਕਾਲੀ ਦਲ, IGPC ਅਤੇ ਸਾਰੇ ਲੋਕ ਇਹਦੀ ਕੌਮ ਦੀਆਂ ਭਾਵਨਾਵਾਂ ਨੂੰ, ਕੌਮ ਦੀਆਂ ਸੰਸਥਾਵਾਂ ਨੂੰ ਅਗਵਾਈ ਦਿੰਦੇ ਨੇ, ਤਾਂ ਫਰਜ਼ ਬਣ ਜਾਂਦਾ। ਪਰ ਉਹ ਕਿਵੇਂ ਪੂਰਾ ਕਰਨਾ ਜੀ, ਉਹ ਬੜਾ ਵੱਡਾ ਮੁੱਦਾ ਹੈ।
ਜਿੱਥੇ ਕਿ ਇਹ ਰਾਜਵਾਲ ਸਾਹਿਬ ਚਿੱਠੀ ਤੋਂ ਬਾਅਦ ਉਹਨੇ ਕਿਹਾ ਸੀ ਵਰਤ ਰੱਖਾਂਗੇ, ਵਰਤ ਉਹਨਾਂ ਨੇ ਫਿਰ ਡੇਟ ਲੱਗੇ ਪਾ ਦਿੱਤੀ ਹੈ, ਹੁਣ 1 ਦਸੰਬਰ ਉਹਨਾਂ ਵਰਤ ਰੱਖਣਾ, ਪ੍ਰੈਸ਼ਰ ਹੈ ਨਾ ਜੀ। ਰਾਜਪਾਲ ਨੂੰ 25-30 ਲੱਖ ਦਸਖਤ ਦੇ ਕੇ ਇਸ ਵਿੱਚ ਸੁਰਖਰੂ ਹੋ ਗਏ ਅਸੀਂ, ਪਰ ਇਸ ਤਰ੍ਹਾਂ ਨਹੀਂ ਹੋਣਾ, ਹੋਣਾ ਹੀ ਹੋਣਾ ਹੈ। ਇਹਨਾਂ ਨੂੰ ਕੱਲ੍ਹ ਜਿਹੜੀ ਮੀਟਿੰਗ ਕੀਤੀ ਨੇ 25 ਤਰੀਕ ਨੂੰ, ਉਹਦੇ 2-3 ਮੁੱਦੇ ਬੜੇ ਗੰਭੀਰਤਾ ਨਾਲ ਵਿਚਾਰਨੇ ਚਾਹੀਦੇ ਸੀਗੇ ਜੋ ਮੈਂ ਮਹਿਸੂਸ ਕਰਦਾ, ਜਿਹੜੇ ਨਹੀਂ ਵਿਚਾਰੇ ਗਏ, ਟੱਚ ਨਹੀਂ ਕੀਤੇ ਗਏ ਜੀ। ਰਾਜਵਾਲ ਸਾਹਿਬ ਨੇ ਭੁੱਖੜਤਾ ਰੱਖੀ ਹੋਈ ਹੈ, ਰੱਖਣੀ ਹੈ, ਰੱਖਣੀ ਹੈ ਜੀ, ਪ੍ਰੈਸ਼ਰ ਹੈ ਨਾ ਜੀ। ਪ੍ਰੈਸ਼ਰ ਨੂੰ ਕਿਵੇਂ ਸਸਟੇਨ ਕਰਕੇ, ਕਿਵੇਂ ਉਹਨਾਂ ਦੀ ਸੰਤੁਸ਼ਟੀ ਤੱਕ ਜਾਂ ਪੰਥ ਦੀ ਸੰਤੁਸ਼ਟੀ ਤੱਕ ਇਸ ਨੂੰ ਅੱਗੇ ਸਰ ਅੰਜਾਮ ਤੱਕ ਪਹੁੰਚਾਉਣਾ ਹੈ, ਮੁੱਦਾ ਇਹ ਹੈ। ਉਸੇ ਪੜਾਅ ਦੇ ਵਿੱਚ ਜਿਹੜੀ ਇਹਨਾਂ ਨੇ ਦਸਖਤ ਭੇਜੇ, ਮੁੱਦਾ ਹੋਣਾ ਚਾਹੀਦਾ ਸੀ ਕਿ ਉਹ ਜਿਹੜੇ ਦਸਖਤ ਸੀਗੇ ਨਾ ਭਾਈ ਸਾਹਿਬ ਜੀ, ਉਹਦੇ ਵਾਸਤੇ ਰਾਜਪਾਲ ਦਾ ਇੱਕ ਰਾਜਪਾਲ ਜ਼ਰੂਰ ਦੁਆਰ ਠੋਕੋੜਦੇ ਦਰਵਾਜ਼ਾ ਵੀ ਤੁਹਾਨੂੰ ਦਸਖਤ ਕਰਨ ਵਾਸਤੇ ਕਰਕੇ ਦਿੱਤੇ ਹੋਏ ਨੇ, ਪੰਥ ਦੀ ਭਾਵਨਾਵਾਂ ਨੇ, ਉਹਨਾਂ ਦਾ ਕੀ ਕਰ ਰਹੇ ਹੋ? ਕੀ ਰਾਜਪਾਲ ਨੂੰ ਸਟੱਡੀ ਕੀਤਾ? ਕੀ ਉਹਨਾਂ ਨੇ ਕੇਂਦਰ ਨੂੰ ਰਿਕਮੈਂਡੇਸ਼ਨ ਭੇਜੀ, ਕੋਈ ਚਿੱਠੀ ਭੇਜੀ, ਜਾਂ ਮਹਿਜ਼ ਕੇਂਦਰ ਕੋਲ ਉਹਨਾਂ ਦਾ ਸੁਨੇਹਾ ਲਾਇਆ? ਕਿਉਂਕਿ ਉਹਦਾ ਇੱਕ ਦਫ਼ਤਰ ਹੈ, ਠੀਕ ਹੈ ਨਾ ਜੀ, ਕੇਂਦਰ ਸਰਕਾਰ ਨੇ ਉਸ ਬਾਅਦ ਫੈਸਲਾ ਕਰਨਾ, ਇਹ ਨਹੀਂ ਵੀ ਕੇਂਦਰ ਸਰਕਾਰ ਨੂੰ ਨਹੀਂ ਪਤਾ ਜੀ। ਇੱਕ ਤਾਂ ਇਹ ਮੁੱਦਾ ਨਹੀਂ ਟੱਚ ਕੀਤਾ ਗਿਆ ਜੀ, ਕਿਉਂਕਿ ਇਹ ਬੜਾ ਜ਼ਰੂਰੀ ਸੀ, ਕਿਉਂਕਿ ਰਾਜਵਾਲ ਸਾਹਿਬ ਕਹਿ ਰਹੇ ਨੇ ਕਿ ਚਿੱਠੀ ਵਾਪਸ ਲਓ ਜਿਹੜੀ ਅਰਜ਼ੀ ਤੁਸੀਂ ਲਾਈ ਹੈ ਮੇਰੀ ਰਹਿਮ ਦੀ, ਮੈਨੂੰ ਇੱਕ ਪਾਸੇ ਲਾਓ, ਮੈਂ ਪਕੜਤਾ ਤਾਂ ਰੱਖਾਂ ਇਸ ਕਰਕੇ ਰੱਖਾਂ ਜੀ, ਨਹੀਂ ਗੱਲ ਕਰ ਜੀ। ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਵੀ ਇਸ ਵਾਪਸ ਲੈਣੀ ਕਿ ਨਹੀਂ ਲੈਣੀ। ਤੀਸਰਾ ਮੁੱਦਾ ਇਹ ਹੈ ਜੀ ਕਿ ਇਹ ਜਿਹੜਾ ਸੰਘਰਸ਼ ਹੈ ਨਾ ਸਰ ਗੁਰਦੇਵ ਸਿੰਘ ਜੀ, ਇਹ ਪੋਲੀਟੀਕਲ ਸੀਗਾ, ਪੋਲੀਟੀਕਲ ਸੰਘਰਸ਼ ਦੇ ਪੋਲੀਟੀਕਲ ਹੀ ਫੈਸਲੇ ਲੈਣੇ ਚਾਹੀਦੇ ਨੇ। ਜੇ ਤੁਸੀਂ ਇਸ ਤਰ੍ਹਾਂ ਗੱਲ ਕਰਦੇ ਹੋ ਤਾਂ ਉਹਦੇ 'ਚ ਅਕਾਲੀ ਦਲ NCPC ਤਾਂ ਕੋਈ ਇਹਨਾਂ ਦੀ ਬੜੀ ਹੋਰ ਤਰ੍ਹਾਂ ਦੀ ਗੱਲ ਹੈ, ਜਦੋਂ ਉਹਨੇ ਸੂਟ ਕਰਦਾ ਤਾਂ ਅਲੱਗ ਅਲੱਗ ਹੋ ਜਾਂਦੇ ਨੇ, NCPC ਅਤੇ ਅਕਾਲੀ ਦਲ ਵੱਖਰਾ ਹੋ ਜਾਂਦਾ, ਜੋ ਸੂਟ ਕਰਦੇ ਤਾਂ ਇਕੱਠੇ ਹੋ ਜਾਂਦੇ ਸਰ, ਇਕੱਠੇ ਹੋ ਜਾਂਦੇ। ਚਲੋ ਅਕਾਲ ਤਖ਼ਤ ਸਾਹਿਬ ਤਾਂ ਸਾਰੇ ਵਾਸਤੇ ਮਹਾਨ ਹੈ, ਉੱਥੋਂ ਜੋਸ਼ ਆਦੇਸ਼ ਆਉਂਦੇ ਸਾਰੇ ਕਰਨਾ ਹੀ ਹੁੰਦਾ, ਇੱਕ ਸਰ ਸਿਸਟਮ ਬਣਿਆ ਨਾ ਜੀ। ਸੋ ਇਸ ਵਾਸਤੇ ਮੈਂ ਸਮਝਦਾ ਕਿ ਇਹ ਜਿਹੜੀ ਮੀਟਿੰਗ ਹੋਈ ਹੈ ਉਹ ਇੱਕ ਤਰ੍ਹਾਂ ਦਾ ਗੋਗਲ ਮਿੱਟੀ ਜਾਣ ਦੀ ਗੱਲ ਕੀਤੀ ਜੀ, ਪ੍ਰੋਗਰਾਮ ਜ਼ਰੂਰ ਦਿੱਤਾ ਹੈ, ਪਰ ਮੈਂ ਕਿ ਉਨਾ ਠੋਸ ਪ੍ਰੋਗਰਾਮ ਨਹੀਂ ਨਜ਼ਰ ਆਉਂਦਾ ਜਿੰਨਾ ਚਾਹੀਦਾ ਸੀ, ਕਿ ਜਦ ਤੱਕ ਕੇਂਦਰ ਸਰਕਾਰ 'ਤੇ ਪ੍ਰੈਸ਼ਰ ਕਿਵੇਂ ਪੈਣੇਗਾ? ਮੁੱਢਲੇ ਕਦਮ ਤਾਂ ਤੌਰ 'ਤੇ ਤਾਂ ਵੈਸੇ ਲੱਗਦਾ ਵੀ ਥੋੜ੍ਹੀ ਹਰਕਤ 'ਚ ਤਾਂ ਹੈ, ਸੋਚ ਤਾਂ ਰਹੀ ਨਹੀਂ, ਸੋਚ ਠੀਕ ਹੈ ਜੀ, ਉਹਦੇ ਵਾਸਤੇ ਦੇਖੋ ਮਨੁੱਖੀਅਤ ਕਰਨ ਦਾ ਮੁੱਦਾ ਹੈ ਜੀ, ਫਿਰ ਦੁਨੀਆ ਨੂੰ ਦੱਸਣ ਦਾ ਮੁੱਦਾ ਵੀ ਹੈ ਜੀ, ਲੋਕਾਂ ਕੋਲ ਜਾ ਕੇ ਆਪਣੀ ਆਪਣੀ ਗੱਲ ਦੱਸਣ ਦਾ ਵੀ ਪ੍ਰੈਸ਼ਰ ਹੈ ਨਾ। ਪਰ ਸਵਾਲ ਵੀ ਕੀ ਦੱਸਾਂਗੇ ਅਸੀਂ, ਸਾਡੇ ਕੋਲ ਇਸ਼ੂਸ ਕੀ ਨੇ? ਇਹ ਮਹਿਜ਼ ਉਹਨਾਂ ਦੀ ਰਿਹਾਈ ਦਾ ਮੁੱਦਾ ਮੈਂ ਸਮਝਦਾ ਨਹੀਂ ਰਹਿ ਗਿਆ, ਇਹਨੂੰ ਅੱਗੇ ਜਾ ਕੇ ਕਿਵੇਂ ਤੁਸੀਂ ਉਸ ਸੰਘਰਸ਼ ਨਾਲ ਜੋੜਦੇ ਹੋ, ਸਿਧਾਂਤਕ ਦਿਸ਼ਾ ਕੀ ਦਿੰਦੇ ਹੋ? ਇਸ ਵਾਸਤੇ ਮੈਂ ਸਮਝਦਾ ਕਿ ਮੀਟਿੰਗ ਨੂੰ ਵਿਚਾਰ ਕਰਨਾ। ਇਹ ਮੀਟਿੰਗ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਆ ਵੀ ਕੀਤੀ ਵੀ ਅਸੀਂ ਭਾਈ ਰਾਜਵਾਣਾ ਸਾਹਿਬ ਨੂੰ ਉਹਨਾਂ ਨੂੰ ਪ੍ਰਧਾਨ ਸਾਹਿਬ ਮਿਲਣਗੇ ਜਾ ਕੇ, ਕੁਛ ਇੱਦਾਂ ਦੀ ਗੱਲ ਵੀ ਕਰੀ ਹੈ ਕਿ ਇਕੱਲਾ ਇਹ ਬੰਦੀ ਸਿੰਘਾਂ ਦੇ ਵਿੱਚ ਕੇਵਲ ਰਾਜਵਾਣਾ ਸਾਹਿਬ ਨੂੰ ਮਿਲਿਆ ਜਾਵੇਗਾ, ਬਾਕੀ ਜਿਹੜੇ ਬੰਦੀ ਸਿੰਘ ਹੈ ਕਿ ਉਹਨਾਂ ਦੀ ਗੱਲ ਦੇ ਵੱਲ ਵੀ ਉਹਨਾਂ ਵੱਲ ਵੀ ਕੋਈ ਕਾਰਵਾਈ ਕਰਨਗੇ ਜਾਂ ਉਹਨਾਂ ਨੂੰ ਮਿਲਣਗੇ ਕੁਛ ਇੱਦਾਂ ਦਾ? ਹਾਂ, ਉਹਦੇ ਜਿਸ ਤਰ੍ਹਾਂ ਵੀ ਨਾ ਸਾਹਿਬ ਸਾਹਿਬ ਕਿ ਜਿਹੜੇ ਇਹ ਬੜੀ ਉਹਨਾਂ ਦੀ ਗਲਤ ਰੀਤੀ ਹੈ ਜੀ, ਗਲਤੀ ਇਸ ਕਰਕੇ ਵੀ ਇਹ ਸਾਰਾ ਇੱਕ ਚੰਗਾ ਗਰੁੱਪ ਸੀਗਾ, ਭਾਵੇਂ ਖੇੜਾ ਸਾਹਿਬ ਅਤੇ ਹੋਰ ਜਿਹੜੇ ਦੂਜੇ ਭੁੱਲਰ ਹੈ ਨੇ ਭੁੱਲਰ, ਉਹਨਾਂ ਦਾ ਵੱਖਰਾ ਇਸ਼ੂ ਹੈ, ਪਰ ਖੈਰ ਬੰਦੀ ਸਿੰਘਾਂ ਦੇ ਵਿੱਚ ਹੀ ਹੋ। ਬਟ ਸਵਾਲ ਇਹ ਹੈ ਕਿ ਇਹ ਬੰਦੀ ਸਿੰਘਾਂ ਦਾ ਇਸ਼ੂ ਹੈ ਨਾ ਜੀ, ਇਹਦੇ 'ਚ ਕੀ ਤੁਸੀਂ ਇੱਕ ਪਿੱਕ ਐਂਡ ਚੂਜ਼ ਕਰੋਗੇ ਜਾਂ ਬੰਦੀ ਸਿੰਘ ਨੂੰ ਆਪਣੇ ਉੱਪਰ ਧੜੇ 'ਚ ਵੰਡ ਲਓਗੇ? ਬਿਲਕੁਲ, ਵੀ ਧੜੇ ਤਾਂ ਵੰਡੇ ਨਹੀਂ ਜਾ ਸਕਦੇ, ਭਾਵੇਂ ਉਹਨਾਂ ਦੀ ਕੁਛ ਮਤਭੇਦ ਨੇ, ਜਿਵੇਂ ਰਾਜਵਾਲਾ ਸਾਹਿਬ ਅਤੇ ਬਹਾਰਾ ਸਾਹਿਬ ਮੇਨ ਲੀਡਰ ਸਨ, ਚਲੋ ਵੱਖਰਾ ਵਿਸ਼ਾ ਹੈ ਵੀ ਉਹ ਕਿਵੇਂ ਹੋਏ ਕਿਵੇਂ ਨਹੀਂ ਹੋਏ। ਰਾਜਵਾਲ ਝੁਕਾ ਇਸ ਪਾਸੇ ਅਕਾਲੀ ਦਲ ਨੂੰ ਹੋ ਗਿਆ ਸੀ ਜੀ, ਕਿਉਂਕਿ ਇਹਨਾਂ ਨੇ ਉਹਨਾਂ ਦੀ ਸਾਥੀ ਦੀ ਰੋਕ ਸਜ਼ਾ ਰੁਕਵਾਈ ਵੀ ਹੈ, ਬੈਠੇ ਤਾਂ ਉਸ ਰੁਕਾਵਟ ਕਰਕੇ ਬੈਸੇ ਨੇ ਨਾ ਜੀ, ਜਦੋਂ ਇਹਨਾਂ ਨੇ ਅਕਾਲੀ ਦਲ ਨੇ ਚੱਕ ਕਰਵਾਇਆ ਸੀ। ਹੁਣ ਜਦੋਂ ਉਹ ਇਸ ਪਾਸੇ ਵੀ ਹੋ ਗਿਆ, ਉਹਨਾਂ ਦੀ ਭੈਣ ਨੂੰ ਸੰਗਰੂਰ ਇਲੈਕਸ਼ਨ ਲੜਾਈ ਹੈ ਅਤੇ ਹੋਰ ਇਸ਼ੂ ਲੈ ਰਹੇ, ਪ੍ਰਯੋਗ ਕਰ ਰਹੇ ਨੇ ਵੀ ਚਲੋ ਇਸ ਤਰੀਕੇ ਨਾਲ ਸ਼ਾਇਦ ਸਾਨੂੰ ਰਾਜਨੀਤਿਕ ਸਾਹ ਮਿਲ ਜਾਏਗਾ, ਇੱਕ ਤਾਂ ਉਹ ਮੁੱਦਾ ਹੈ। ਦੂਜੇ ਪਾਸੇ ਹਵਾਲਾ ਸਾਹਿਬ ਜਿਹੜੇ ਸਾਰੇ ਹੈਗੇ ਨੇ, ਇਹਨਾਂ ਨੇ ਮੋਰਚਾ ਲਾਇਆ ਕੌਮੀ ਸਾਹਿਬ ਮੋਰਚਾ ਰਵਾਈ ਵਾਸਤੇ, ਇਹ ਮੋਰਚਾ ਉਸੇ ਕੰਟੀਨਿਊਟੀ ਜਦੋਂ ਗੁਰਬਖਸ਼ ਸਿੰਘ ਸਿਰਸਾ ਵਾਲਿਆਂ ਨੇ ਜਿਹੜੇ ਹਰਿਆਣੇ ਵਾਲੇ ਉਹਨਾਂ ਨੇ ਲਾਇਆ ਸੀ, ਅਤੇ ਫਿਰ ਬਾਬਾ ਸੂਰਤ ਸਿੰਘ, ਭਾਈ ਸੂਰਤ ਸਿੰਘ ਬੈਠੇ ਨੇ ਬੁੱਕੜਤਾਲ 'ਤੇ, ਸੰਘਰਸ਼ ਲੜਿਆ ਜਾ ਰਿਹਾ, ਕੌਮੀ ਸਾਹਿਬ ਮੋਰਚਾ ਵੀ ਲੜ ਰਿਹਾ ਹੈ। ਹੁਣ ਇਹਨਾਂ ਨੂੰ ਚਾਹੀਦਾ ਸੀਗਾ ਕਿ ਜੇਕਰ ਸੱਚੇ ਦਿਲ ਇਮਾਨਦਾਰੀ ਨਾਲ ਸੋਚਦੇ ਨੇ ਤਾਂ ਕੌਮੀ ਸਾਹਿਬ ਮੋਰਚੇ ਨਾਲ ਕਿਸ ਤਰੀਕੇ ਨਾਲ ਟਾਈ ਅਪ ਕਰਨਗੇ, ਕੀ ਉਹਨਾਂ ਨਾਲ ਜੁੜਨ ਮਿਲਣਾ ਚਾਹੀਦਾ ਜੀ, ਕੀ ਉਹਨਾਂ ਨੂੰ ਨਾਲ ਹੀ ਲੈ ਕੇ ਚੱਲਣਾ ਚਾਹੀਦਾ ਜਾਂ ਉਹ ਇਹਨਾਂ ਨਾਲ ਆ ਜਾਣ, ਮਤਲਬ ਸਾਂਝਾ ਇੱਕ ਡਾਇਲੋਗ ਤਾਂ ਚਲਾਓ ਨਾ। NCPC ਅਕਾਲੀ ਦਲ ਕੌਮੀ ਸਾਹਿਬ ਮੋਰਚੇ ਨਾਲ ਇੱਕ ਸੰਵਾਦ ਰਚਾ ਰਹੇ,
मेरा विचार ये है जो साझा इशू बना लेते हैं। ठीक है भाई जगिंदर जगतार सिंह हवारा नाल उन्होंने कुल विचारधार मतभेद हो सकते हैं, वो भावें संघर्ष लड़ते आ रहे हैं, ना उन्हों का बहुत पॉपूलर है, लेकिन उन्होंने जी अकाल तख्त वो जथेदार पैरल जथेदार 1915 के सरबत खालसा बने ने, उस तो बाद कई होर इशूज बने ने जी, ध्यान सिंह मांडा का रोल भी हैगा। सो इस करके सारा एक संघर्ष लड़िया जा रहा ना जी। देखो ना एक पैसे तो पैसे वै अकाली दल सत्ता च रहा 15 साल 84 तो बाद हूँ मेरी एक तरह बैठे जी मीटिंग दे विच तो अमृत सिंह चावला जो एचजीपीसी मैंबर है, मैं जो सवाल उठाया भी तुसी संघर्ष क्यों नहीं लड़ते, सरकार ना डायलॉग क्यों नहीं करते, तो उन्होंने जवाब से साहब साहब कह संघर्ष जरा डायलॉग सरकार जो संघर्ष लड़ते होंगे उन्होंने करती होंगी है। संघर्ष लड़ने वाले ठीक है जरूरी होंगे तो अकाली दल संघर्ष निकलिया, अकाली सत्ता जी 84 तो संघर्ष लड़िया उस आया ना जी, तो कि तुम सत्ता रच नहीं करा सकते पूरा ये मुद्दे होर मुद्दे पंजाब के जोड़े संघर्ष के ने आनंदपुर का मुद्दे की गल है, फैडरल सिस्टम मजबूत करने की गल है, पंजाब के अधिकारा की गल है, पानी का मसला है, SYG का मुद्दा है, ये बंदी सिखा का मुद्दा है, उत्थे क्यों चुप कर जाते हो जिन्हें कारण करके बंदी सिंह अंदर है वह मुद्दे जोड़े उही गल है ना जी। बिल्कुल बिल्कुल देखो मैं तो मैं इसे करके हटिया ना जी, वो तुम आनंदपुर के मुद्दे ने एक तरह रख लो, एक पास खालिस्तान रख लो, बिच चल भी विचार है गल एक संघर्ष लड़िया जा रहा है ना जी, कौम वास्ते लड़िया जा रहा ना, वो संघर्ष वास्ते तुम्हारी मतभेद है मान लो रखो, पर बंदी सिखा आके तो मैं कहना मतभेद खत्म होने चाहिए ने, क्योंकि वह 30 साल की सज़ा कट के कौम के हीरो बन चुके, कौम ने को जख्म दे रहा वो, पर इसू सामने रख के तुम जो असली स्थिति है 1982 तो लैके 1923 तक वो तुम हाशिए से आ गए हो, अकाली दल शक्तिशाली सीगा, लीडरशिप सारी खत्म हो गई, नवी लीडरशिप आई हुई है, तुम हाशिए से हो कौम तुम पंजाब से पैर जमाना चाहते हो दोबारा राजसी तौर पर, SGPC एक सिलेक्शन ला के इलेक्शन पीछे की लोगों को जाके जाएगी नवे मुद्दों करके, अकाल तख्त नवे जथेदार साहब हैं वो कौम को की दिशा दे सकते हैं, ये जो संघर्ष लड़िया जा रहा है इस पिछले विचार किया भी दिशाहीन है, इन दिशा क्यों मिल सकती है। सो मैं समझता कि जो 25 का मीटिंग है इन्होंने एक मिस अपॉर्चुनिटी मिस करती, अगे जाके क्यों बनेगा वो वक्रा वक्रे का विषय है। सो दूसरी मैं कहना इतने एक चौथा मैं अखीर गल करा अखीर गल है कि इन्होंने एक पंथक चार्टर बनाना चाहिए, असं गल भी की भी चर्चा करो भी बंदी सिखा का मुद्दा समेत होर सारे इशूज ने पंजाब के नाल जुड़े हुए सारे वितकरा हो रहा है साढ़े बड़ा होर कुछ बड़ा कुछ हो रहा ना जी, समा लेकर डिटेल दिता उसका सारा एक डाकूमेंटेशन करो, लिस्ट करो, शॉर्ट लिस्ट बनाओ 1, 2, 3, 4 वो विद्वानों काम दियो आप बैठो बच्चे ताकि उस मुताबिक केंद्र सरकार दसीए तो सही भी साड़ा दर्द की है। बिल्कुल जो 82 चार्टर आया से 45 मैंबर वह बना लो उस तरीके। सो ये मैं समझा कि 3-4 मुद्दों पर आके राज्यपाल ना गल करना, राज्यवाला साहब की तुम हूँ कन्विंस कराओगे कि वह कन्विंस हो जाने कि तुम ठीक है राजखीतकार की गल करोगे कोई डॉक्यूमेंटेशन कराओगे साड़ी फिर फिल्म बनाओगे कि वो मन जाएंगे क्योंकि प्रैशर वो भी एक मैं नहीं भुखड़ा रखने लगा है ना भी कि जी पटीशन वापस लोगे ये 5-6 दिनों के जो समा ना मंगो क्योंकि इन्होंने मिलना इस करके सू समा हो दौ असं कर रहे जी कर रहे हैं बट इन्होंने डिपेंड करता जो बंद एक बार भुखड़ता रखती उन्हें वो बड़ा दृढ़ इरादे वाला बंदा लगता मैंने एक बार भुखड़ता रखती मेरा ख्याल है फिर इन्होंने वास्ते मुश्किल आ जाएगी तो जवाबदेह हो गए। दूसरा भाई साहब इतने जाना जी गल करा कि जी सारा संघर्ष है मैं जिस दर च बोलना क्योंकि असं संघर्ष रहे हैं कि इस वे हर रूह जो इस संघर्ष के लेखे लगी है हर वो तड़प जी जेलों के जिन्होंने परिवार ने एक कष्ट कट्टे ने जी चले गए एक मतलब सारे चीज ने ईवन हूँ सब जिन्होंने 25-30 लाख दस्खत किए ने उन्होंने के सारी चीज जवाब दे है जवाब दो भी इस दस्खत तक रह ले साडे कोलो तुसी साडे दस्खत का की मुल पाया केंद्र सरकार को साडा मैसेज किवें लैके गए मुल तो उन्होंने पाणा केंद्र वाले ने पर तुसी केंद्र सरकार तुसी संघर्ष के आगू इस वेले। सो मैं समझता कि इस वेले जवाब दे रहे सारे जवाब देही ਉਹ ਇਹਨਾਂ ਇਹਨਾਂ 'ਤੇ ਆ ਗਈ। ਬਿਲਕੁਲ ਜੀ 26 ਲੱਖ ਬੰਦੇ ਨੇ ਦਸਤਖਤ ਕੀਤੇ ਅਤੇ ਇਹਨਾਂ ਦੇ ਮਗਰ ਹੈ ਇਹਨਾਂ ਦੇ ਪਿੱਛੇ ਹੈ ਅਤੇ ਜਵਾਬ ਦੇ ਤਾਂ ਹੁਣ SGPC ਹੈ ਹੀ ਹੈ ਅਤੇ ਬਾਕੀ 25-30 ਉਹ ਇਸ ਤਰ੍ਹਾਂ ਨਹੀਂ ਵੀ ਉਹਨਾਂ ਦੇ ਮਗਰ ਨਹੀਂ ਲੱਗ ਸਕਦੇ ਵੀ ਕਿਉਂਕਿ ਉਹਨਾਂ ਨੇ ਇੱਕ ਪ੍ਰੇਰਣਾ ਦੇ ਵਿੱਚ ਜਿਹੜੇ ਕੁਛ ਜਥੇਬੰਦੀਆਂ ਲੀਡ ਲੈਂਦੀਆਂ ਨੇ ਜੀ ਜੋ ਬਿਗਨਿੰਗ ਇਨੀਸ਼ੀਏਟਿਵ ਲੈਂਦੀਆਂ ਇਨੀਸ਼ੀਏਟਿਵ ਲਿਆ
ਇਨੀਸ਼ੀਏਟ ਲੈ ਕੇ ਲਾਸਟ ਵਿੱਚ ਦਸਤਖਤ ਕਰੋ ਭਾਈ। ਇੱਕ ਇਸ ਸਮੇਂ ਜੋ ਭੁੱਲਰ ਸਾਹਿਬ ਬਾਰੇ ਪਹਿਰੇ ਦੇ ਅਖਬਾਰ ਵਿੱਚ ਦਸਤਖਤ ਸ਼ੁਰੂ ਕੀਤੀ ਸੀ, ਸਿੱਖ ਜਿਹਨਾਂ ਨੇ ਬੜਾ ਕੋਮਲ ਹਿਰਦਾ ਹੈ, ਦਰਦ ਰੱਖਦਾ ਹੈ, ਉਹ ਕਹਿਣ 'ਤੇ ਕੋਈ ਮੌਕਾ ਆਉਂਦਾ ਉਹ ਮਿਰਖ ਤੇ ਸ਼ਰਨਾ ਵਾਂਗੂ ਆਪਣੀ ਲੱਭਦਾ ਬਿਲਕੁਲ ਵੀ ਕਿੱਥੇ ਅਗਵਾਈ ਹੈ, ਕਿੱਥੇ ਨਵੀਂ ਨਵੀਂ ਦਿਸ਼ਾ ਮਿਲ ਸਕਦੀ ਹੈ। ਉਹਨੇ ਦਸਤਖਤ ਕਰਤੇ ਪਰ ਜਵਾਬਦੇਹੀ ਤਾਂ ਐਜੀਪੀਸੀ ਬਣ ਗਈ ਨਾ ਜੀ, ਬਣ ਗਈ। ਤੁਸੀਂ ਕਿਸ ਢੰਗ ਨਾਲ ਸੰਘਰਸ਼ ਲੜਦੇ, ਪਹਿਲਾਂ ਤਾਂ ਦੇਖੋ ਸਰਕਾਰ ਤੱਕ ਪਹੁੰਚਾਉਣ ਤੱਕ ਹੀ 5-6 ਮਹੀਨੇ ਲੱਗ ਗਏ ਜੀ ਜੀ। ਅਤੇ ਬੜਾ ਅਸੀਬ ਸੀ ਭਾਈ, ਬੜੀ ਕਲੈਰਿਟੀ ਨਹੀਂ ਹੈ, ਅਸਪਸ਼ਟ ਹੈ ਬਿਲਕੁਲ। ਜਦੋਂ ਮਨ 'ਚ ਅਸਪਸ਼ਟਤਾ ਹੋਵੇ, ਮਨ 'ਚ ਕੋਈ ਹੋਰ ਗੱਲ ਹੋਵੇ, ਤਾਂ ਫਿਰ ਤੁਸੀਂ ਕਾਰ ਵੀ ਜਿਹੜੀ ਉਸ ਤਰੀਕੇ ਸਿਰੇ ਨਹੀਂ ਚੜ੍ਹਦੇ। ਸਰਕਾਰਾਂ ਇਸ ਗੱਲ ਦਾ ਪਤਾ ਜੀ ਬਿਲਕੁਲ ਵੀ ਇਹ ਸਭ ਇਸ ਤਰ੍ਹਾਂ ਕਰ ਰਹੇ ਨੇ, ਬਿਲਕੁਲ ਕੌਣ ਉੱਠੇਗਾ, ਕਿਵੇਂ ਨਵੇਂ ਸਿਸਟਮ ਇਸ ਚੀਜ਼ ਨੂੰ ਲੈ ਕੇ ਜਾਣਗੇ, ਇਹ ਸਮਾਂ 'ਚ ਦੱਸੇਗਾ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਕੱਲ੍ਹ, ਅਤੇ ਹੁਣ ਜਿੱਦਾਂ ਅਸੀਂ ਕਹਿੰਦੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਇਸਦਾ ਸੁਲਤਾਨਪੁਰ ਲੋਧੀ ਵੀ ਇੱਕ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਉਹ ਇੱਕ ਐਸੀ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨਾਲ ਸਿੱਧੀ ਜੁੜੀ ਹੋਈ, ਅਤੇ ਗੁਰੂ ਸਾਹਿਬ ਨੇ ਕਾਫੀ ਸਮਾਂ ਆਪਣਾ ਗੁਜ਼ਾਰਿਆ ਉੱਥੇ ਦੀਆਂ ਘਟਨਾਵਾਂ ਕਾਫੀ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਨੇ। ਜਿਹੜੇ ਨਿਹੰਗ ਸਿੰਘਾਂ ਦਾ ਉੱਥੇ ਜਿਹੜੇ ਆਪਸੀ ਵਿਵਾਦ ਚੱਲ ਰਿਹਾ ਇੱਕ ਕਬਜ਼ੇ ਦਿਨ ਲੈ ਕੇ, ਇਹ ਸਾਰੇ ਨੂੰ ਔਰ ਸਰਕਾਰ ਦੀ ਜਿਹੜੀ ਉੱਥੇ ਉਹਨਾਂ ਦਾ ਸਰਕਾਰ, ਹਾਂਜੀ, ਉਹ ਕਿਵੇਂ ਤੁਸੀਂ ਦੇਖਦੇ ਹੋ ਉਸ ਚੀਜ਼ ਨੂੰ ਜੀ? ਦੇਖੋ ਭਾਈ ਸਾਹਿਬ, ਇਹ ਤਾਂ ਜਿਹੜੀ ਗੱਲ ਹੈ ਨਾ, ਜਿਹੜੀ ਨਿਹੰਗ ਸਿੰਘਾਂ ਦੀ ਜਿਹੜੀ ਰਵਾਇਤ ਹੈ, ਸੰਸਥਾ ਹੈ, ਜੋ ਵਿਰਾਸਤ ਹੈ ਲਾਡਲੀਆਂ ਫੌਜਾਂ ਦੀ, ਬਾਣੀ 'ਚ ਰਹਿਣਾ ਸਾਰਾ ਦਿਨ, ਚਛਾਉਣੀਆਂ ਨੇ ਜਿਹੜੇ ਆਗੂ ਨੇ, ਗੋਡੇ ਦਲ ਤਰਨਾ ਦੇ ਅੱਗੇ ਕਈ ਕਈ ਗਰੁੱਪ ਬਣੇ ਹੋਏ ਨੇ, ਬੇਦੀ ਚੇਲੀਏ ਦੇ ਨੇ, ਸੋ ਇਹ 12 ਗਰੁੱਪ ਨੇ ਜੀ। ਸੋ ਇਹ ਜਿਹੜੀ ਹੈ ਨਾ, ਜਿਹੜੀ ਛਾਉਣੀਆਂ ਦੀ ਸਾਰੀ ਹੈ ਨਾ ਲੜਾਈ, ਇਹ ਜੋ ਕਾਲ ਬੁੰਗਾ ਹੋਇਆ ਉਹਦੇ ਇੱਕ ਤਾਂ ਸਰਕਾਰੀ ਪੱਖ ਹੈ ਵੀ ਦੋਨਾਂ ਧੜਿਆਂ ਦੇ ਵਿੱਚ ਹੈ, ਬੁੱਢੇ ਦਲ ਧੜੇ ਦਾ ਉਹਨਾਂ ਦਾ ਕਬਜ਼ਾ ਹੋ ਗਿਆ, ਇੱਕ ਦਿਨ ਇੱਕ ਧੜਿਆਂ ਦੂਜੇ ਦੇ ਕੱਢ ਕੇ ਕਬਜ਼ਾ ਕਰ ਲਿਆ, ਉੱਥੇ ਦੂਜੇ ਨੇ ਵੋਟ ਕਰਤੀ, ਜੋ ਇਸ ਤਰ੍ਹਾਂ ਹੋ ਗਿਆ ਸਰਕਾਰ ਨੂੰ ਹੈਂਡਲ ਮਿਲ ਗਿਆ ਦਖਲ ਦੇਣ ਦਾ। ਪਰ ਹੈਂਡਲ ਮਿਲ ਗਿਆ ਜੋ, ਉਹ ਹੈਂਡਲ ਕਿਵੇਂ ਕੀਤਾ, ਸਾਰਾ ਮੁੱਦਾ ਕਿਵੇਂ ਉਸਨੂੰ ਸੰਭੀੜਿਆ, ਮੇਰੇ ਮੁਤਾਬਕ ਚਾਹੀਦਾ ਸੀਗਾ ਜੋ ਹਾਲਾਤ ਹੁਣ ਬਣੇ ਹੋਏ ਨੇ, ਸਰਕਾਰੀ ਪੱਖ ਇਹ ਹੈ ਕਿ ਉਹਨੇ ਜਾ ਕੇ 4 ਵਜੇ ਜਾ ਕੇ ਉੱਥੇ ਤਹਾਵਾ ਤਵਾ ਬੋਲਤਾ, ਅਤੇ ਉਹ ਤੋਂ ਵਿਹਲੇ ਤੋਂ ਬੈਠੇ ਨਹੀਂ ਹੋਗਾ, ਉਹਨਾਂ ਕੋਲ ਹਥਿਆਰ ਸੀਗੇ, ਉਹਨਾਂ ਨੇ ਚਲਾਈ, ਜੇ ਸਰਕਾਰੀ ਕ੍ਰੋਸ ਫਾਇਰ 'ਚ ਮਰ ਗਿਆ ਬੰਦਾ, ਬੰਦਾ ਤਾਂ ਮਰ ਗਿਆ, ਉਹਦਾ ਤਾਂ ਦੁਖਾਂਤ ਹੋ ਗਿਆ, ਸਰਕਾਰ ਉਹਨੂੰ 1 ਕਰੋੜ ਰੁਪਇਆ ਦੇ ਦਿੱਤਾ, ਹੋਰ ਕੁਛ ਕਰਤਾ। ਲੇਕਿਨ ਮੇਨ ਮੁੱਦਾ ਕਹਾਂਗੇ, ਉਹ ਵੱਖਰਾ ਕਿ ਸਰਕਾਰ ਕਮੇਟੀ ਬਿਠਾਏਗੀ, ਬੰਦੇ ਕੋਈ ਫੜੇ ਜਾਣਗੇ, ਕੇਸ ਚੱਲੇਗਾ, ਹੁਣ ਉਹ ਜਿਹੜਾ ਗੁਰਦੁਆਰਾ ਹੈ ਉਹ DC ਨੇ ਆਪਣੇ ਹਵਾਲੇ 'ਚ ਲੈ ਲਿਆ ਜੀ, ਦਫਾ 145 ਜੇ ਉਹਦਾ ਰਿਸੀਵਰ ਫੈਸਲਾ ਕਰੇਗਾ, ਜਦ ਤੱਕ ਇਹ ਫੈਸਲਾ ਨਹੀਂ ਹੁੰਦਾ। ਹੁਣ ਮੁੱਦਾ ਮੈਂ ਜਿਹੜੇ ਗੱਲ ਕਰਦਾ ਨਾ, ਉਹ ਹੈ ਕਬਜ਼ੇ ਦਾ ਜੀ, ਜਿਹੜੇ ਜਥੇਬੰਦ ਛਾਉਣੀਆਂ ਨੇ ਨਾ ਜੀ, ਇਹ ਬਹੁਤ ਬਣੀਆਂ ਹੋਈਆਂ ਪੰਜਾਬ 'ਚ ਨੇ, ਹੋਰ ਸ਼ਹਿਰਾਂ 'ਚ ਵੀ ਨੇ, ਸੂਬਿਆਂ 'ਚ ਵੀ ਨੇ। ਹੁਣ ਨਿਹੰਗ ਸਿੰਘਾਂ ਦਾ ਇੱਕ ਐਸਾ ਪ੍ਰਚਾਰਕ ਜਥਾ ਵੀ ਹੈ ਜੀ, ਧਰਮ ਪ੍ਰਚਾਰ ਵੀ ਕਰਦੇ ਨੇ ਜੀ, ਬਹੁਤ ਬਲਕਿ ਬਲਵੀਰ ਸਿੰਘ ਜੇ ਜਥੇਦਾਰ ਦੇ ਮੁਖੀ ਨੇ, ਪਰ ਉਹਦੇ ਵਿੱਚ ਕੋਈ ਸਵਾਲ ਪੈਦਾ ਹੁੰਦਾ ਕਿ ਇਹ ਜੇ ਜਥੇਦਾਰ ਹੈਗੇ ਨੇ, ਉਹਨਾਂ ਦਾ ਸਿਸਟਮ ਕੀ ਹੈ ਜੀ? ਦੇਖੋ ਗੁਰਦੁਆਰਾ ਸਾਹਿਬਾਨ SGPC ਕੋਲ ਨੇ, ਇਤਿਹਾਸਿਕ ਗੁਰਦੁਆਰੇ ਨੇ 45-50 ਤੱਕ, ਬਾਕੀ 85 ਦੇ ਗੁਰਦੁਆਰੇ ਨੇ, ਸਾਰਾ ਇੱਕ ਸਿਸਟਮ ਚੱਲਦਾ ਨੇ ਕੰਮ, ਉਹਦਾ ਪੂਰਾ ਬਜਟ ਫਾਰਮ ਬਜਟ ਹੁੰਦਾ ਹੈ, ਮੁਲਾਜ਼ਮ ਨੇ, ਤਨਖਾਹਾਂ ਨੇ, ਕਾਰਜ ਨੇ ਸਾਰਾ। ਪਰ ਨਿਹੰਗ ਸਿੰਘ ਜਥੇਦਾਰ ਸਾਹਿਬ ਜਥੇਦਾਰ ਕੀ ਕਰਦੇ ਨੇ, ਪੰਜਵਾਂ ਤਖਤ ਬੋਲਦੇ ਨੇ, ਫਿਰ 96 ਕਰੋੜ ਖਾਲਸਾ ਸਾਜਣ ਦਾ ਇੱਕ ਸੁਪਨਾ ਹੈ, ਸਵਾਲ ਵੀ ਉਹਦੇ ਵਾਸਤੇ ਬੁੱਢਾ ਦਲ ਕੀ ਕਰ ਰਿਹਾ, ਕਦੋਂ 96 ਕਰੋੜ ਕਿੱਥੇ ਤੱਕ ਪਹੁੰਚੇ, ਕਦੋਂ ਪਹੁੰਚੇ, ਉਹਦੇ ਵਾਸਤੇ ਰੋਡ ਮੈਪ ਕੀ, ਮਾਰਗ ਕੀ ਹੈ, ਸੁਪਨਾ ਹੈ ਨਾ ਜੀ, ਕਲਪਨਾ ਹੈ ਨਾ, 96 ਕਰੋੜ ਦੀ ਕਲਪਨਾ ਹੈ, ਕਦੋਂ ਕਲਪਨਾ ਰੱਖਣੀ, ਸੁਪਨਾ ਰੱਖਣਾ ਕੋਈ ਮਾੜੀ ਗੱਲ ਨਹੀਂ, ਕਿਸੇ ਨੂੰ ਹੋ ਵੀ ਜਾਏਗਾ। ਪਰ ਮੈਂ ਇੱਥੇ ਮਹਿਸੂਸ ਕਰਦਾ, ਮੈਂ ਇੱਕ ਸਵਾਲ ਉਠਾਉਣਾ ਤੁਹਾਡੇ ਰਾਹੀਂ ਵੀ, ਕੀ ਜਿਹੜੇ ਸਾਡੇ ਅਸਥਾਨ ਨੇ, ਇਹ ਸਾਡੇ ਇਸ ਤਰ੍ਹਾਂ ਕਬਜ਼ਿਆਂ ਦੀ ਛੱਡ ਛਡਾਈ ਔਰ ਲੜਾਈ ਝਗੜੇ 'ਚ ਫਸੇ ਰਹਿਣਗੇ ਜੀ? ਇਹ ਕਈ ਜਗ੍ਹਾ ਅਜੇ ਮੁਕੱਦਮੇ ਚੱਲਦੇ ਨੇ, ਗ੍ਰਸਤੀ ਵੀ ਨੇ, ਨਾ ਬਣੇ ਜਪਦੇ ਨੇ, ਬੜੇ ਅੱਛੇ ਸਿੰਘ ਨੇ ਜੀ, ਹਰ ਮਹੱਲ ਜਿਹੜੇ ਮਤਲਬ ਇਤਿਹਾਸਿਕ ਮਹੱਲੇ ਆਉਂਦੇ ਨੇ ਉੱਥੇ ਮਹੱਲਾ ਕੱਢਦੇ ਨੇ, ਕਰਦੇ ਨੇ। ਬਟ ਸਵਾਲ ਇਹ ਹੈ ਵੀ ਇਹ ਇਸ ਵੇਲੇ ਮੈਸੇਜ ਗਲਤ ਗਿਆ ਜੀ ਜੀ, ਇਸ ਦਾ ਮੈਸੇਜ ਗਲਤ ਗਿਆ ਵੀ ਜਿਹੜੇ ਨਿਹੰਗ ਸਿੰਘ ਨੇ ਇਹ ਕੀ ਕਰਦੇ ਰਹਿੰਦੇ ਨੇ, ਲੜਾਈਆਂ ਕਰਦੇ ਨੇ, ਫਿਰ ਸਰਕਾਰ ਨੂੰ ਦਖਲ ਦਿੰਦੀ ਹੈ, ਫਿਰ ਉਹਦੇ ਵਾਸਤੇ ਅਸੀਂ ਕਹਿੰਦੇ ਕਿ ਰਿਪੋਰਟ ਦਿਓ, ਸਰਕਾਰਾਂ ਨੇ ਗਲਤ ਕੀਤਾ, ਸਾਲ ਗਲਤ ਕੀਤਾ, ਗਲਤ ਸਰਕਾਰ ਨੇ ਆਪਣੇ ਲਾਜਨਾ ਵੇਖਣਾ ਹੈ, ਉਹ ਗਲਤ ਵੇਖਿਆ, ਗਲਤ ਦੇਖੋ ਵੱਖਰਾ ਵਿਸ਼ਾ ਹੈ, ਉਹ ਇਨਕੁਆਇਰੀ ਦਾ ਵਿਸ਼ਾ ਹੈ। ਪਰ ਅਸੀਂ ਇਹਨਾਂ ਨੂੰ ਸਰਕਾਰ ਨੂੰ ਮੌਕਾ ਕਿਉਂ ਦਿੰਦੇ ਹਾਂ? ਬਿਲਕੁਲ, ਅੱਜ ਸਿੱਖੀ 'ਤੇ ਕਿੰਨੇ ਹਮਲੇ ਹੋ ਰਹੇ ਨੇ, ਕਿੰਨੇ ਡੇਰੇ ਨੇ, ਸਿਰਸੇ ਵਾਲੇ ਨੇ, ਹੋਰ ਕਈ ਭਾਸ਼ਾ ਵਿਸ਼ੇ, ਕਿੰਨੇ ਸਾਡੇ ਬਾਹਰੋਂ ਹਮਲੇ ਹੋ ਰਹੇ ਨੇ, ਇਹ ਅੰਦਰੂਨੀ ਕਲੇਸ਼ ਨੇ, ਅਸੀਂ ਲੜ ਪੈਂਦੇ, ਝੱਟ ਲੜਦੇ, ਹਰ ਦੂਜੇ ਨਾਲ ਲੜ ਪੈਂਦੇ ਹਾਂ ਜੀ। ਸੋ ਮੈਂ ਸਮਝਦਾ ਕਿ ਇਸ ਵੇਲੇ ਅਕਾਲ ਤਖ਼ਤ ਸਾਹਿਬ ਨੂੰ ਬਹੁਤ ਹੀ ਗੰਭੀਰਤਾ ਨਾਲ
ਇਹ ਵਿਚਾਰ ਕਰਨਾ ਚਾਹੀਦਾ ਕਿ ਜਾਰੇ ਜਥੇਦਾਰ ਨਿਹੰਗ ਸਿੰਘਾਂ ਦੀ ਮੀਟਿੰਗ ਸੱਦਣ, ਉਹਨਾਂ ਕੋਲੋਂ ਦੱਸਣ ਵੀ ਤੁਹਾਡੇ ਕਿੱਥੇ ਕਿੱਥੇ ਕਿਹੜੇ ਕਿਹੜੇ ਸਥਾਨ ਨੇ, ਉਹ ਤਾਂ ਮਾਲਕ ਉਹੀ ਨੇ ਨਾ। ਜੀ ਬਿਲਕੁਲ। ਠੀਕ ਹੈ ਨਾ ਜੀ। ਪਰ ਅਕਾਲ ਤਖ਼ਤ ਸਾਹਿਬ ਵੀ ਤਖ਼ਤ, ਅਕਾਲ ਦਾ ਤਖ਼ਤ ਹੋਣ ਦੇ ਨਾਤੇ ਸਿੱਖ ਪੰਥ ਦਾ ਇੱਕ ਆਸ ਕੇਂਦਰ ਹੈ, ਜਾਂ SGPC ਹੈ, ਜਾਂ ਸਾਰਾ ਜੋ ਸਟਰਕਚਰ ਹੈ, ਇਸ ਲਈ ਸਾਰਿਆਂ ਨੂੰ ਬੁਲਾਉਣਾ ਚਾਹੀਦਾ ਜੀ। ਬਾਬਾ ਨਿਹਾਲ ਸਿੰਘ ਨੇ, ਬਾਬਾ ਬਿਧੀ ਚੰਦ ਅਵਤਾਰ ਸਿੰਘ ਨੇ, ਇਹ ਬਾਬਾ ਬਲਵੀਰ ਸਿੰਘ ਨੇ, ਹੋਰ ਸਾਰੇ ਬੁਲਾ ਲਓ ਅਤੇ ਉਹਨਾਂ ਕੋਲ ਪੁੱਛੋ ਸਾਡੇ ਝਗੜੇ ਕਿੱਥੇ ਨੇ, ਕਾਰਨ ਕੀ ਨੇ ਝਗੜਿਆਂ ਦੇ, ਕਿ ਉਹਨਾਂ ਦੇ ਕੀ ਹੱਲ ਅਕਾਲ ਤਖ਼ਤ ਸਾਹਿਬ ਦੇ ਹੋ ਸਕਦੇ ਨੇ, ਜੀ ਕੀ ਇਸ ਨੂੰ ਤੁਸੀਂ ਬੈਠ ਕੇ ਕੋਰਟ ਤੋਂ ਬਾਹਰ ਨਿਬੇੜ ਸਕਦੇ ਹੋ, ਕੀ ਤੁਸੀਂ ਸ਼ਾਂਤੀ ਨਾਲ ਜਿਹੜਾ ਜਿਹੜਾ ਮੁੱਦਾ ਹੈ ਅਕਾਲ ਜਥੇਦਾਰ ਬੁੱਢੇ ਦਲ ਦਾ, ਜਾਂ ਦੇਖੋ ਕਿਸੇ ਸਮੇਂ ਤਾਂ ਅਗਵਾਈ ਕਰਦੇ ਰਹੇ ਨੇ ਸਾਡੀ ਜੀ। ਜੀ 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 ਹਨੂੰਮਾਨ ਸਿੰਘ ਤਿਵੇਂ ਦਰਬਾਰ ਸਾਹਿਬ ਦਾ, ਅਕਾਲੀ ਫੂਲਾ ਸਿੰਘ ਦੀ ਸਾਰੀ ਵਿਰਾਸਤ ਵੀ ਹੈਗਾ, ਹਨੂੰਮਾਨ ਸਿੰਘ ਅੰਗਰੇਜ਼ ਦੇ ਖਿਲਾਫ਼ ਲੜੇ ਨੇ ਚੰਡੀਗੜ੍ਹ, ਬੜਾ ਵੱਡਾ ਗੁਰਦੁਆਰਾ ਹਿੰਦੁਸਤਾਨ 'ਚ। ਸੋ ਉਹ ਵਿਰਾਸਤ ਨੂੰ ਅੱਗੇ ਲੈ ਕੇ ਜਾਓ ਨਾ, ਕੌਮ ਦੇ ਕਿੰਨੇ ਇਸ਼ੂਜ਼ ਨੇ, ਕੌਮ ਨੂੰ ਇੱਕ ਇੱਕ ਬੰਦੇ ਦੀ ਲੋੜ ਹੈ, ਅਤੇ ਆਪਾਂ ਹਜ਼ਾਰਾਂ ਲੱਖਾਂ ਹੈਗੇ ਹਾਂ, ਸਾਡੇ ਕੋਲ ਸ਼ਸਤਰ ਨੇ, ਰਵਾਇਤ ਹੈ, ਅਸਥਾਨ ਨੇ, ਕੀ ਮਤਲਬ ਜਿਹੜੇ ਸਾਡੇ ਸੰਘਰਸ਼ ਲੜਨ ਵਾਸਤੇ ਜਾਂ ਸਾਡੇ ਜਿਹੜੇ ਫੌਡਰ ਬਣਦੇ ਨੇ, ਜਿਹੜੇ ਕਹਿੰਦੇ ਤੋਪ ਦੇ ਵਿੱਚ ਮਸਾਲਾ ਜਿਹੜਾ ਜਾਂਦਾ ਬਰੂਦ, ਉਹ ਸਿੱਖ ਨੌਜਵਾਨ ਹੀ ਰਹਿ ਗਏ ਨੇ ਬਾਹਰੋਂ। ਜਥੇ ਅਕਾਲ ਤਖ਼ਤ ਸਾਹਿਬ ਨੇ, ਸੋਰੀ, ਜਿਹੜੇ ਸੰਘ ਜਥੇਦਾਰ ਨੇ, ਉਹ ਕਿੱਥੇ ਕੰਮ ਕਰਦੇ ਨੇ। ਸੋ ਮੇਰਾ ਇੱਕ ਪ੍ਰਸ਼ਨ ਹੈ, ਦੁੱਖ ਹੈ ਕਿ ਇੱਕ ਤਰ੍ਹਾਂ ਦੀ ਇਹ ਜਿਹੜੀ ਮੈਸੇਜ ਗਿਆ, ਗਲਤ ਗਿਆ, ਹੋਰ ਮੈਸੇਜ ਨਾ ਜਾਵੇ, ਕਿਉਂਕਿ ਜੇ ਹੁਣ ਟੈਕਲ ਨਹੀਂ ਨਾ ਕਰੋਗੇ ਇਹ ਖਾਨਾ ਜੰਗੀ ਲੱਗ ਜਾਏਗੀ। ਵਿਜਨ ਨਿਹੰਗ ਸਿੰਘ ਜਥੇਦਾਰ ਜਥਿਆਂ ਦੇ ਅਤੇ ਕੌਮ ਦੇ ਵਿੱਚ, ਇਹ ਬੜੀ ਮੰਦਭਾਗੀ ਹੋਈ ਜੀ। ਜੀ ਦੇਖੋ ਤਾਂ ਸੁਲਤਾਨਪੁਰ ਲੋਧੀ ਬੜਾ ਕਿੰਨਾ ਵੱਡਾ ਪਵਿੱਤਰ ਸਥਾਨ ਹੈ, ਬਿਲਕੁਲ, ਅਤੇ ਉੱਥੋਂ ਸਾਡਾ ਮੈਸੇਜ ਗਲਤ ਗਿਆ, ਇਹਨੂੰ ਕਿਵੇਂ ਠੀਕ ਕਰੇਗਾ? ਬਾਬਾ ਬਲਵੀਰ ਸਿੰਘ ਬਾਹਰ ਗਏ ਹੋਏ ਨੇ, ਆਣ ਗਏ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਗਿਆਨੀ ਰਘਵੀਰ ਸਿੰਘ ਦੇ ਵਾਸਤੇ ਬੜੀ ਵੱਡੀ ਜ਼ਿੰਮੇਵਾਰੀ ਹੈ, ਪਰ ਆਸ ਹੈ ਜੀ ਅਸੀਂ ਕੁਛ ਪਤਾ ਨਹੀਂ ਕਰਦੇ, ਨਹੀਂ ਕਰਦੇ ਨੇ, ਸਾਡਾ ਤਾਂ ਵਿਚਾਰ ਹੀ ਹੈ ਨਾ ਜੀ। ਬਿਲਕੁਲ, ਤੁਸੀਂ ਕੀ ਕਰ ਸਕਦੇ ਹੋ ਜੀ? ਜੀ ਜੀ ਬਿਲਕੁਲ। ਮੈਂ ਤਾਂ ਭਾਈ ਸਾਹਿਬ ਆਪਣੇ ਆਪ ਨੂੰ ਉਸ ਸਿੱਖ ਦੇ ਦਰਦ ਦੀ ਰਿਪ੍ਰੈਜੈਂਟੇਸ਼ਨ ਕਰਦਾ ਹੁੰਦਾ ਤੁਹਾਡੇ ਰਾਹੀਂ, ਵੀ ਉਹ ਇੱਕ ਸਿੱਖ ਕੀ ਸੋਚਦਾ, ਇੱਕ ਆਮ ਗ੍ਰਸਤੀ ਜਿਹੜਾ ਆਪਣੀ ਗ੍ਰਸਤ ਕਰਕੇ ਸਿੱਖੀ ਪ੍ਰਤੀ ਆਪਣਾ ਸਮਰਪਣ ਦਿੱਤਾ, ਗੁਰਦੁਆਰੇ ਜਾਂਦੇ ਨੇ, ਬਾਣੀ ਪੜ੍ਹਦੇ ਨੇ, ਕੀਰਤਨ ਕਰਦੇ ਨੇ, ਬੜੇ ਬੜੇ ਨਾਮ ਜਾਣੀ ਜਪਦੇ ਨੇ, ਰਹਿਣ ਸਵਾਈਆਂ ਕਰਦੇ ਨੇ, ਪ੍ਰਚਾਰ ਕਰਦੇ ਨੇ, ਉਹ ਸਿੱਖੀ ਤਾਂ ਇੰਨੇ ਨੂੰ, ਸਿੱਖੀ ਕੋਲ ਹੋਰ ਆਪਾਂ ਆਸ ਕੀ ਕਰ, ਸਿੱਖ ਕੋਲ ਇਹੀ ਆ ਵੀ ਗੁਰੂ ਗ੍ਰੰਥ ਸਾਹਿਬ ਜੁੜਿਆ ਰਹੇ, ਦਸਵੰਦ ਕੱਢੇ ਜਾਵੇ ਅਤੇ ਪੰਥ ਨੂੰ ਸਮਰਪਣ ਰਹੇ। ਜੀ ਅਤੇ ਆਗੂਆਂ ਨੇ ਉਸਨੂੰ ਕਿਵੇਂ ਰਿਪ੍ਰਜੈਂਟ ਕਰਨਾ, ਕਿਵੇਂ ਦੀ ਭਾਵਨਾਵਾਂ ਨੂੰ, ਕਿਵੇਂ ਦਰਦ ਨੂੰ ਉਸਨੇ ਕੌਮ ਦੇ ਅਧਿਕਾਰਾਂ ਦੀ, ਕੌਮ ਦੇ ਭਾਵਨਾਵਾਂ ਨੂੰ ਵਿਸ਼ਵ ਤੱਕ ਲੈ ਕੇ ਜਾਣਾ, ਇਹ ਤਾਂ ਆਗੂਆਂ ਜ਼ਿੰਮੇਵਾਰੀ ਹੈ ਨਾ ਜੀ। ਜੀ ਜੀ ਸੋ ਇਹ ਵਿਚਾਰ ਕਰਨੀ ਚਾਹੀਦੀ। ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ। ਅਤੇ ਬਿਲਕੁਲ ਇਹ ਸਨ ਭਾਈ ਹਰਸਿਮਰ ਸਿੰਘ ਜੀ, ਜਿਨ੍ਹਾਂ ਨੇ ਜਿੱਥੇ ਆਪਣੇ ਜਿਹੜੀ 25 ਤਰੀਕ ਦੀ ਮੀਟਿੰਗ ਦੀ ਉਹਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ ਅਤੇ ਦੱਸਿਆ ਹੈ ਵੀ ਕਿਹੜੇ ਕਿਹੜੇ ਮੁੱਦੇ SGPC ਨੂੰ ਜਿਹੜੇ ਚੁੱਕਣੇ ਚਾਹੀਦੇ ਸੀ ਔਰ ਕਿਹੜੇ ਕਿਹੜੇ ਉਹ ਇਸ ਮੀਟਿੰਗ ਦੇ ਵਿੱਚ ਨਹੀਂ ਕਰ ਸਕੇ। ਅਤੇ ਆਸ ਕਰਦੇ ਹਾਂ ਕਿ ਅੱਗੇ ਇੱਥੇ ਸਮਝਦਾ ਕਿ ਮੈਂ ਇੱਥੇ ਜਾਂਦੇ ਜਾਂਦੇ ਕਹਾਂਗਾ ਕਿ ਜੋ ਅੱਗੇ ਇਹਨਾਂ ਨੇ ਮੁੱਖੀ ਅਧਿਕਾਰ ਦੀ ਗੱਲ ਚੱਲਣੀ ਹੈ ਜਾਂ ਜੋ ਵੀ ਹੋਰ ਡਾਕੂਮੈਂਟੇਸ਼ਨ ਕਰਨੀ, ਪ੍ਰਚਾਰ ਕਰਨਾ, ਉਹਦੇ ਨਾਲ ਇੱਕ ਸਿਧਾਂਤਕ ਗੱਲ ਜ਼ਰੂਰ ਕਰਨ ਜੀ। ਮਹਿਜ਼ ਇਸ ਨੂੰ ਤੁਸੀਂ ਦੇਖੋ, ਤੁਹਾਡੇ ਪੰਥ ਦੇ ਭਲੇ 'ਚ ਹੈ, ਤੁਹਾਡੀ ਜਥੇਬੰਦੀਆਂ ਦੇ ਭਲੇ 'ਚ ਹੈ, ਅਕਾਲੀ ਦਲ ਦੇ ਭਲੇ 'ਚ ਹੈ, ਸ਼੍ਰੋਮਣੀ ਕਮੇਟੀ ਦੇ ਭਲੇ 'ਚ, ਪੰਥ ਦੇ ਭਲੇ 'ਚ ਹੈ, ਵੀ ਤੁਸੀਂ ਇਸ ਬੰਦੀ ਸਿੱਖਾਂ ਦੇ ਇਸ਼ੂਜ਼ ਨੂੰ ਲੈ ਕੇ, ਪਰ ਦੇਖੋ ਭਾਈ ਹਵਾਰਾ ਚਲਤੀ ਆ ਜਾਣ, ਉਹਨਾਂ ਦਾ ਕੇਸ ਵੀ ਬਰੀ ਹੋ ਗਏ ਨਾ, ਉਹ ਦੂਜਾ ਕਿਸੇ ਲੈ ਗਿਆ ਦਿੱਲੀ ਵਾਲਾ, ਉਹ ਤੱਕ ਸਰਕਾਰ ਕੋਈ ਫੈਸਲਾ ਲੈ ਲਵੇ, ਕਿਉਂਕਿ ਸਰਕਾਰ ਨੇ ਜਦੋਂ ਇਹ ਮੁੱਦਾ ਇਸ ਲਈ ਬਣਾ ਕੇ, ਜਦੋਂ ਸਰਕਾਰ ਨੇ ਫੈਸਲਾ ਲੈਣਾ ਜੀ ਵੀ ਕਰਨੇ ਦਾ, ਜਦੋਂ ਉਹਨੂੰ ਸੂਟ ਕਰੇਗਾ ਤਾਂ ਕਰਨਗੇ, ਅਲਟੀਮੇਟ ਹੋਏਗਾ ਕਿਤੇ ਨਾ ਕਿਤੇ, ਇੱਕ ਆਗੂ ਤਾਂ ਹੈ ਨਾ ਜੀ, ਉਸ ਆਗੂ ਨੂੰ ਪੰਥ ਲਈ ਕਿਵੇਂ ਸੰਭਾਲ ਕੇ ਅਸੀਂ ਰੱਖਣਾ ਹੈ, ਉਹਦੀ ਅਗਵਾਈ 'ਚ ਕਿਵੇਂ ਚੱਲਣਾ ਹੈ, ਨੌਜਵਾਨ ਸਾਹਿਬ ਬਾਹਰ ਆਉਣਗੇ, ਜੇ ਬਾਹਰ ਹੀ ਰਹਿਣਗੇ ਤਾਂ ਉਹਨਾਂ ਲਈ ਕਿਸ ਤਰੀਕੇ ਨਾਲ ਅਸੀਂ ਕੌਮ 'ਚ ਸਥਾਨ ਬਣਾ ਕੇ ਰੱਖਣਾ ਹੈ, ਇਹ ਇਹਨਾਂ ਨੇ ਤਾਂ ਕਦੀ ਬੈਠੇ ਰਹਿਣਾ। ਸੋ ਮੈਂ ਸੋਚਦਾ ਕਿ ਇਸ ਲਈ ਸਾਰੀ ਸਥਿਤੀ ਐਸੀ ਬਣੀ ਹੈ ਕਿ ਇਹ ਜਦੋਂ ਇਹ ਜਿਹੜੇ ਲੜ ਰਹੇ ਨੇ ਕੌਮੀ ਸਾਹਿਬ ਮੋਰਚੇ ਵਾਲੇ ਦੀ, ਇਹਨਾਂ ਨੂੰ ਵੀ ਕੌਮ ਨੇ ਸਰਕਾਰ ਇਸ ਤਰੀਕੇ ਸੋਚਣਾ ਚਾਹੀਦਾ ਕਿ ਇੱਕ ਡਾਕੂਮੈਂਟ ਲੈ ਕੇ ਆਉਣ, ਕੌਮ ਦੀ ਦਿਸ਼ਾ ਆਪਣੇ ਸੰਘਰਸ਼ ਦਿਸ਼ਾ ਦੇ ਲੈਣ। ਜੀ ਜੀ। ਸੋ ਇਸ ਤਰੀਕੇ ਨਾਲ ਸਮਾਂ ਜਿਹੜਾ ਬਦਲ ਰਿਹਾ ਜੀ। ਬਿਲਕੁਲ ਜੀ, ਸਮਾਂ ਬਦਲ ਰਿਹਾ ਹੈ ਅਤੇ ਜਿਹੜੇ ਸਾਡੇ ਸੰਘਰਸ਼ੀ ਜਥੇਬੰਦੀਆਂ ਨੇ ਉਹਨਾਂ ਨੂੰ ਆਪਣਾ ਜਿਹੜਾ ਰੋਲ ਹੈ ਉਹ ਹੁਣ ਬੜੇ ਧਿਆਨ ਨਾਲ, ਜਿਹੜਾ ਜ਼ਿੰਮੇਵਾਰੀ ਨਾਲ ਹੁਣ ਨਿਭਾਉਣਾ ਪਏਗਾ, ਕਿਉਂਕਿ ਹਰ ਸਿੱਖ ਉਹਨਾਂ ਵੱਲ ਦੇਖ ਰਿਹਾ ਅਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਅਤੇ ਗੱਲ ਜਿਹੜੀ ਸੀ ਵੀ ਨਿਹੰਗ ਸਿੰਘਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਉਹ ਵੀ ਜਿਹੜੇ ਉਹਨਾਂ ਦੇ ਜਥੇਦਾਰ ਆ ਉਹਨਾਂ ਨੂੰ ਵੀ ਕੋਈ ਆਪਣਾ ਪਲੇਟਫਾਰਮ ਜਿਹੜਾ ਬਣਾਉਣਾ ਪੈਣਾ ਹੈ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੈ ਉਹ ਨਾ ਹੋਣ, ਅਤੇ ਆਪਸੀ ਜਿਹੜੇ ਹੈਗੇ ਆ ਨਿਹੰਗ ਸਿੰਘ ਆਪਸ 'ਚ ਹੀ ਲੜਨਗੇ, ਅਤੇ ਇਹਦੇ ਨਾਲ ਮੈਸੇਜ ਜਿਹੜਾ ਹੈਗਾ ਉਹ ਗਲਤ ਜਿਹੜਾ ਬਾਕੀ ਕੌਮਾਂ 'ਚ ਜਾਂਦਾ ਹੈ। ਸੋ ਲਾਸਟ ਦੇ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ
नानक देव जी के 594 प्रकाश पुरब दिया समूह संगतों नूं लख लख वधाइया। गुरु साहब सारियां नूं चढ़दी कला बख्शे, पंथ नूं चढ़दी कला बख्शे और पंथ दियां जिहड़ियां इह समस्यावां अंदरूनी ते बाहरी उहनां ते आप ही गुरु साहब मेहर करन तां जो पंथ जिहड़ा चढ़दी कला च जा सके। सो हुईआं भुल्लां चुक्कां दी खिमां किवें दी लगी तुहानूं, इह वीडियो जरूर अपने कमेंट करके दसना ते इस वीडियो नूं वध तों वध शेयर करना। वाहिगुरू जी का खालसा, वाहिगुरू वाहिगुरू जी की फतेह।